what is the reason behind it, because lots of people are saying कि ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਉਹਨਾਂ ਦੀ ਗਿਣਤੀ ਨੂੰ ਘੱਟ ਕਰਨ ਦੇ ਲਈ ਗਵਰਨਮੈਂਟ ਨੇ ਡੈਲੀਬਰੇਟਲੀ ਇਹ ਸਟੈਪ ਲਿਆ ਹੈ। ਸੋ ਤੁਹਾਨੂੰ ਲੱਗਦਾ ਹੈ ਕਿ 1.5 ਸਾਲ ਦੇ ਵਿੱਚ ਇੰਨੇ ਲੋਕਾਂ ਨੂੰ ਬੁਲਾਉਣਾ, ਉਹਨਾਂ ਨੂੰ ਦੇਣ ਦੇ ਲਈ ਇੱਥੇ ਸੋਰਸਿਸ ਗਵਰਨਮੈਂਟ ਦੇ ਕੋਲ ਪ੍ਰੋਪਰ ਹੈ? Definitely, ਹਜੇ ਜੋ ਅਸੀਂ ਅੱਜ January 2024 ਦੀ ਗੱਲ ਕਰਦੇ ਨੇ, I think there's a lot of room for improvement. Jatin, who is responsible for housing crisis? ਕੈਨੇਡਾ ਦੇ ਵੱਲੋਂ ਐਲੀਗੇਸ਼ਨਸ ਲਗਾਏ ਗਏ, ਇੰਡੀਆ ਦੇ ਵੱਲੋਂ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ, ਪਰ ਇਸ ਦਾ ਅਸਰ ਇਮੀਗ੍ਰੇਸ਼ਨ ਦੇ ਉੱਪਰ ਕੀ ਪਿਆ ਹੈ? ਡਿਸੰਬਰ ਇਨਟੇਕ ਦੇ ਵਿੱਚ ਸਟੂਡੈਂਟ ਸੀ, ਉਹ ਜਨਵਰੀ ਇਨਟੇਕ ਦੇ ਵਿੱਚ ਆਉਂਦਾ ਸਿਰਫ 85,000 ਤੱਕ ਰਹਿ ਗਿਆ। Is it true? It is true. ਜ਼ਿਆਦਾ ਗਿਣਤੀ ਦੇ ਵਿੱਚ ਕੈਨੇਡਾ ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ, ਵੈਦਰ ਇਟਸ ਇੰਡੀਆ ਇੰਟਰਨੈਸ਼ਨਲ ਸਟੂਡੈਂਟਸ ਜਾਂ ਹੋਰ ਕੰਟਰੀਜ਼ ਦੇ ਵਿੱਚ ਹੋਣ। ਇਹ ਹੋਇਆ ਇਦਾਂ ਕਿ ਡਿਪੋਰਟੇਸ਼ਨ ਦਾ ਨੰਬਰ ਵਧਿਆ ਹੈ। ਸੋ ਜਿਹੜੇ ਲੋਕ ਪਹਿਲਾਂ ਦੇ ਆਏ ਹੋਏ ਨੇ ਉਹਨਾਂ ਨੂੰ ਤਾਂ ਲੋਟਰੀ ਸਿਸਟਮ ਤੋਂ ਵੀ ਆਬਜੈਕਸ਼ਨ ਸੀ ਕਿ ਨਹੀਂ ਹੋਣਾ ਚਾਹੀਦਾ। ਕੈਨੇਡਾ ਇਜ਼ ਅ ਕੰਟਰੀ ਜਿੱਥੇ ਤੁਸੀਂ ਕਹਿੰਦੇ ਹੋ ਕਿ ਫਰਸਟ ਕਮ ਫਰਸਟ ਸਰਵ, ਫਿਰ ਇਹ ਵਾਲੀ ਪਾਲਿਸੀ ਕਿਉਂ? ਸੋ ਹੁਣ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਅਪਡੇਟ ਹੈ? ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਖਾਸ ਤੌਰ ਤੇ ਜਿਹੜੇ ਲੋਕ ਕੈਨੇਡਾ ਤੋਂ ਬਾਹਰ ਬੈਠੇ ਹੋਏ ਨੇ ਜਾਂ ਕੈਨੇਡਾ ਦੇ ਵਿੱਚ ਵੀ ਜਿਹੜੇ ਲੋਕ ਬੈਠੇ ਹੋਏ ਨੇ। ਹਰ ਵੇਲੇ ਇੱਕੋ ਹੀ ਸਵਾਲ ਹੈ ਕਿ ਆਖਿਰਕਾਰ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦਾ ਕੀ ਕ੍ਰਾਈਸਿਸ ਹੋ ਰਿਹਾ ਹੈ? ਇਸ ਸ਼ਬਦ ਨਾਲ ਜੁੜ ਗਿਆ ਹੈ ਇਮੀਗ੍ਰੇਸ਼ਨ ਨੂੰ ਲੈ ਕੇ, ਖਾਸ ਤੌਰ ਤੇ ਸਟੂਡੈਂਟਸ ਨੂੰ ਲੈ ਕੇ ਕੈਨੇਡਾ ਦੇ ਵਿੱਚ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੈ? ਜਿਹੜੇ ਪਿੱਛੇ ਜਿਹੜੇ ਨਵੇਂ ਰੂਲਸ ਕਹੇ ਗਏ ਸੀ ਕਿ ਨਵੇਂ ਸਾਲ ਤੋਂ ਅਪਲਾਈ ਹੋ ਜਾਣੇ ਨੇ, ਉਹਨਾਂ ਦਾ ਅਸਰ ਕਿਸ ਤਰ੍ਹਾਂ ਤੇ ਪਵੇਗਾ? ਬਹੁਤ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਜਿਨ੍ਹਾਂ ਨੇ ਜਨਵਰੀ ਇਨਟੇਕ ਕਰਨਾ ਸੀ, ਉਹ ਦਸੰਬਰ ਦੇ ਵਿੱਚ ਚਿੰਤਾ ਦੇ ਵਿੱਚ ਪੈ ਗਏ ਕਿ ਹੁਣ ਸਾਡੇ ਪੈਸੇ ਵੀ ਜ਼ਿਆਦਾ ਲੱਗਣਗੇ, ਪਲੱਸ ਉਸ ਤੋਂ ਜ਼ਿਆਦਾ ਕੀ ਸਾਨੂੰ ਉੱਥੇ ਜਾ ਕੇ ਮੌਕੇ ਮਿਲਣਗੇ? ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਜਿਹੜੀ ਸਟੇਟਮੈਂਟਸ ਦਿੱਤੀ ਗਈ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਖਦਸ਼ੇ ਵੀ ਪੈਦਾ ਹੋ ਰਹੇ ਨੇ, ਕੁਐਸਚਨਸ ਵੀ ਖੜੇ ਹੋ ਰਹੇ ਨੇ। ਤੇ ਜਦੋਂ ਮੈਨੂੰ ਲੱਗਦਾ ਕਿ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਸਟੇਟਮੈਂਟ ਦਿੱਤੀ ਜਾਵੇ ਤੇ ਉਹਨਾਂ ਸਵਾਲਾਂ ਦਾ ਜਵਾਬ ਇਮੀਗ੍ਰੇਸ਼ਨ ਲਾਇਰ ਤੋਂ ਵਧੀਆ ਕੋਈ ਨਹੀਂ ਦੇ ਸਕਦਾ। ਸੋ ਇਸ ਲਈ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਮੀਗ੍ਰੇਸ਼ਨ ਲਾਇਰ ਦੇ ਨਾਲ ਹੀ ਗੱਲਬਾਤ ਕਰਾਂਗੇ। ਪੰਜਾਬੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਮਰਿਤ ਵਿਰਦੀ ਤੇ ਅੱਜ ਸਾਡੇ ਨਾਲ ਇਮੀਗ੍ਰੇਸ਼ਨ ਲਾਇਰ ਜਤਿਨ ਸ਼ੋਰੀ ਮੌਜੂਦ ਨੇ। ਜਤਿਨ, ਵੈਲਕਮ ਟੂ ਪੰਜਾਬੀ ਪੋਸਟ। ਥੈਂਕ ਯੂ ਅਮਰਿਤ ਜੀ। ਹੈਪੀ ਨਿਊ ਈਅਰ। ਹੈਪੀ ਨਿਊ ਈਅਰ ਟੂ ਯੂ ਐਸ ਵੈਲ। ਸੋ ਕੀ ਹਾਲ ਚਾਲ ਨੇ? ਅਸੀਂ ਤਾਂ ਬਿਲਕੁਲ ਠੀਕ ਨੇ। ਜਿੱਦਾਂ ਤੁਸੀਂ ਹੁਣ ਬਹੁਤ ਵਧੀਆ ਨਾਲ ਤੁਸੀਂ ਸਮਝਾਇਆ ਕਿ ਬਹੁਤ ਕਾਫੀ ਚੇਂਜਸ ਆ ਰਹੇ ਨੇ ਇਮੀਗ੍ਰੇਸ਼ਨ ਸਿਸਟਮ ਵਿੱਚ ਕੈਨੇਡਾ ਦੇ ਵਿੱਚ। ਡੈਫੀਨਿਟਲੀ ਮੈਂ ਥੋੜਾ ਜਿਹਾ ਐਕਸਾਈਟਡ ਹਾਂ। ਓਕੇ, ਸੋ ਕੈਨੇਡਾ ਦਾ ਅਸੀਂ ਹੈਪੀ ਨਿਊ ਈਅਰ ਤੇ ਕਹਿ ਦਿੱਤਾ, ਇਮੀਗ੍ਰੇਸ਼ਨ ਦੇ ਲਿਹਾਜ਼ ਦੇ ਨਾਲ ਇਹ ਨਿਊ ਈਅਰ ਹੈਪੀ ਹੋਣ ਵਾਲਾ ਹੈ ਜਾਂ ਫਿਰ ਨਹੀਂ? You know, ਕਾਫੀ definitely international students ਜੋ ਹੈਗੇ ਨੇ ਉਹਨਾਂ ਨੂੰ ਟੈਨਸ਼ਨ ਹੋਣ ਆ ਰਹੀ ਹੈ ਕਿ ਇਹ ਬਹੁਤ ਸਾਰੇ ਚੇਂਜਸ ਹੋਣ ਆ ਰਹੇ ਨੇ ਪਿਛਲੇ 6 ਮਹੀਨੇ ਵਿੱਚ, ਰਾਈਟ? ਐਂਡ ਹੁਣ ਥੋੜਾ ਜਿਹਾ ਕੰਫਿਊਜ਼ਨ ਵੀ ਹੋ ਰਿਹਾ ਕਮਿਊਨਿਟੀਜ਼ ਦੇ ਵਿੱਚ ਕਿ ਇਹ ਚੇਂਜਸ ਮਤਲਬ ਕੀ ਹੋਗਾ ਇਨ ਟਰਮਸ ਆਫ ਉਹਨਾਂ ਦਾ ਜੋ PR ਦਾ ਸਟ੍ਰੈਟਜੀਜ਼ ਹੈਗੇ ਨੇ ਜਾਂ ਉਹਨਾਂ ਦਾ ਫਿਊਚਰ ਸਟੱਡੀਜ਼ ਜਾਂ ਕੰਮ ਦਾ ਜੋ ਸਟ੍ਰੈਟਜੀਜ਼ ਹੈਗੇ ਨੇ। ਸੋ ਆਈ ਥਿੰਕ ਕਾਫੀ ਗੱਲਾਂ ਅਸੀਂ ਕਰਾਂਗੇ ਅੱਜ, ਬਟ ਮੇਨ ਪੁਆਇੰਟ ਇਹ ਹੈਗੇ ਕਿ ਆਈ ਥਿੰਕ ਜੋ ਸਟੂਡੈਂਟਸ ਹੈਗੇ ਉਹਨਾਂ ਨੂੰ ਟੈਨਸ਼ਨ ਨਹੀਂ ਹੋਣਾ ਚਾਹੀਦਾ। ਇਟ ਸ਼ੁਡ ਬੀ ਓਕੇ। ਜਿਹੜੇ ਇੱਥੇ ਨਹੀਂ ਜਾਂ ਜਿਹੜੇ ਔਨ ਦ ਵੇ ਇੱਥੇ ਨੇ? ਓਕੇ, ਸੋ ਸਭ ਤੋਂ ਪਹਿਲਾਂ ਅਸੀਂ ਉਹੀ ਗੱਲ ਕਰਦੇ ਹਾਂ, ਪੋਸਟ ਗ੍ਰੈਜੂਏਟ ਵਰਕ ਪਰਮਿਟ ਇਹਨਾਂ ਨੇ ਕਿਹਾ ਸੀ ਕਿ ਐਕਸਟੈਂਡ ਨਹੀਂ ਕੀਤੇ ਜਾਣਗੇ। ਲਾਈਕ ਸਟੂਡੈਂਟ ਟੈਨਸ਼ਨ ਦੇ ਵਿੱਚ ਆ ਗਏ ਕਿ ਇਦਾਂ ਤਾਂ ਨਹੀਂ ਹੋਏਗਾ ਕਿ ਸਾਡਾ ਵਰਕ ਪਰਮਿਟ ਖਤਮ ਹੋ ਜਾਵੇਗਾ, ਉਸ ਤੋਂ ਬਾਅਦ ਅਸੀਂ ਅੱਗੇ ਵਰਕ ਪਰਮਿਟ ਮਿਲੇਗਾ ਜਾਂ ਵੀ ਹੈਵ ਟੂ ਗੋ ਬੈਕ? So you're right. Generally speaking, last maybe 2-3 ਮਹੀਨੇ ਪਹਿਲੇ ਸਰਕਾਰ ਨੇ ਇਹ ਅਨਾਉਂਸਮੈਂਟ ਕੀਤਾ ਸੀ ਕਿ ਦੇਖੋ ਜੋ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਹੈਗੇ ਨੇ ਉਹਨਾਂ ਨੂੰ ਹੋਰ ਮੌਕਾ ਐਕਸਟੈਂਸ਼ਨ ਕਰਨ ਵਾਸਤੇ ਨਹੀਂ ਮਿਲੇਗਾ। ਐਂਡ ਕਿਉਂਕਿ obviously during COVID ਕਾਫੀ policies I see almost maybe 2-3 times extension announcements I see. So for now, no more extensions. Now, ਉਹ ਜੋ students ਹੁਣ ਇਸ situation ਵਿੱਚ ਫਸ ਕੇ ਜਿੱਥੇ ਉਹਨਾਂ ਕੋਲ ਕੋਈ clear permanent residency pathway ਨਹੀਂ ਹੈਗਾ। For example, ਅਸੀਂ Alberta ਦੇ ਵਿੱਚ ਬੈਠੇ ਨੇ, but it definitely ਪੂਰੀ Canada ਦੇ ਵਿੱਚ affect same kind of situation ਬਣ ਸਕਦੀ ਆ। Point ਇਹ ਹੈਗੀ ਕਿ in Alberta ਇੱਕ rule ਹੈਗੀ ਕਿ ਜੇ ਤੁਸੀਂ ਬਾਹਰ ਤੋਂ studies ਕੀਤਾ Ontario ਦੇ ਵਿੱਚ for example, ਤੁਸੀਂ ਇੱਥੇ ਆਉਂਦੇ ਨੇ and ਤੁਸੀਂ PNP through ਕੋਈ permanent residency application ਬਣਾਉਣਾ ਚਾਹੁੰਦੇ ਨੇ, well you can't, ਤੁਸੀਂ ਨਹੀਂ ਕਰ ਸਕਦੇ ਕਿਉਂਕਿ ਤੁਹਾਡੀ ਸਟੱਡੀਜ਼ ਬਾਹਰ ਹੋਏ ਸੀ। ਫਿਰ ਹੋਰ ਕੀ ਆਪਸ਼ਨਸ ਹੁੰਦੇ ਨੇ? typically you know, express entry ਬਹੁਤ ਵੱਡੀ ਹੁਣ ਆਪਸ਼ਨ ਬਣ ਗਈ ਸਾਡੇ economic streams ਦੇ ਵਿੱਚ, and this is across Canada. point ਇਹ ਹੈਗੀ ਕਿ ਜੇ ਤੁਹਾਡੇ ਕੋਲ 1 ਸਾਲ ਦਾ ਕੰਮ ਐਕਸਪੀਰੀਅੰਸ ਹੈਗੀ ਆ, ਸਕਿਲਡ ਐਕਸਪੀਰੀਅੰਸ, ਰਾਈਟ, ਤੁਸੀਂ ਫਿਰ ਵੀ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਲਾ ਸਕਦੇ ਹੋ। ਮੇਰਾ ਸੁਜੈਸ਼ਨ ਹਮੇਸ਼ਾ ਇਹ ਹੁੰਦਾ ਹੈ ਹਰ ਸਟੂਡੈਂਟ ਨੂੰ ਜੋ ਇਸ ਸਿਚੁਏਸ਼ਨ ਦੇ ਵਿੱਚ ਫਸ ਗਏ ਕਿ ਤੁਸੀਂ ਉਸ ਪ੍ਰੋਵਿੰਸ ਜਿੱਥੇ ਤੁਸੀਂ ਸਭ ਤੋਂ ਮਤਲਬ ਕਲੋਜ਼ ਟਾਈਜ਼ ਹੈਗੇ, ਜਿੱਥੇ ਤੁਸੀਂ ਕੰਮ ਕਰ ਰਹੇ ਨੇ, ਉਹ ਪ੍ਰੋਵਿੰਸ ਨੂੰ ਤੁਸੀਂ ਸਿਲੈਕਟ ਕਰੋ। ਨਾਰਮਲੀ ਕੀ ਹੁੰਦਾ ਕਿ ਜਦੋਂ ਐਕਸਪ੍ਰੈਸ ਐਂਟਰੀ ਐਪਲੀਕੇਸ਼ਨ ਕੋਈ ਲਾਉਂਦੇ ਨੇ ਜਸਟ ਪੋਰਟਲ ਦੇ ਵਿੱਚ, ਉਹ
ਇੱਕ ਸਿਲੈਕਸ਼ਨ ਕ੍ਰਾਈਟੇਰੀਆ ਇੱਕ ਪੁਆਇੰਟ ਇਹ ਐਪਲੀਕੇਸ਼ਨ ਦੇ ਵਿੱਚ ਆਉਂਦੀ ਹੈ ਕਿ ਜਿੱਥੇ ਉਹ ਪੁੱਛਦੇ ਨੇ ਤੁਸੀਂ ਕਿੱਥੇ ਜਾਣਾ ਚਾਹੁੰਦੇ ਨੇ ਯੂ ਕੈਨ ਪਿਕ ਅ ਪ੍ਰੋਵਿੰਸ ਤੁਸੀਂ ਪ੍ਰੋਵਿੰਸ ਸਿਲੈਕਟ ਕਰ ਸਕਦੇ ਹੋ ਜਾਂ ਤੁਸੀਂ ਐਨੀਵੇਅਰ ਤੁਸੀਂ ਕਹਿੰਦੇ ਮੈਂ ਕਿੱਥੇ ਵੀ ਜਾਣ ਨੂੰ ਤਿਆਰ ਹਾਂ ਮੇਰਾ ਸੁਜੈਸ਼ਨ ਹੈ ਕਿ ਤੁਸੀਂ ਪ੍ਰੋਵਿੰਸ ਹੁਣ ਸਿਲੈਕਟ ਕਰੋ ਕਿਉਂਕਿ ਜੋ ਅਸੀਂ ਅੱਜ ਟ੍ਰੈਂਡਸ ਦੇਖ ਰਹੇ ਨੇ basically policy direction policy ਇੱਦਾਂ ਬਣ ਰਿਹਾ federal policy ਇੱਦਾਂ ਬਣ ਰਿਹਾ ਕਿ ਹੁਣ selection criteria selection ਜ਼ਿੰਮੇਦਾਰੀ ਜੋ ਬਣਦੀ ਆ ਉਹ provinces ਦੇ ਉੱਤੇ ਹੁਣ ਆ ਰਹੀ ਹੈ it's shifting to the provinces ਕਿਉਂਕਿ naturally provinces know their needs ਜੇ ਅਸੀਂ federal section ਦੇਖਦੇ ਨੇ ਹੁਣ ਬਹੁਤ high level sections ਆ ਰਹੇ ਨੇ science technology engineering mathematics right trades trucking transportation so ਇਹ federal ਸਰਕਾਰ ਹੁਣ ਇਹ ਸੋਚ ਕਰ ਇੱਦਾਂ sections ਕਰ ਰਹੇ ਨੇ at the federal level ਗੱਲ ਇਹ ਵੀ ਹੈ ਕਿ ਉੱਥੇ ਜ਼ਿਆਦਾ ਪੁਆਇੰਟਸ ਚਾਹੀਦੇ ਆ ਜਿਵੇਂ ਅੱਜ ਦੇਖਦੇ ਨੇ ਅੱਜ ਹੁਣ ਜਨਵਰੀ 2024 ਦੇ ਦੇਖਦੇ ਨੇ ਕੀ ਹੋ ਰਿਹਾ ਕਿ ਸਿਲੈਕਸ਼ਨ ਕ੍ਰਾਈਟੇਰੀਆ ਮੇਬੀ ਪੁਆਇੰਟਸ ਵਾਈਜ਼ ਲੈਟਸ ਸੇ 480 500 ਤੋਂ ਅੱਗੇ ਹੁਣ ਨਿਕਲ ਜਾਏ ਪਰ ਕੀ ਹੁੰਦਾ ਕਿ ਜਦੋਂ ਪ੍ਰੋਵਿੰਸਸ ਨੂੰ ਮੌਕਾ ਮਿਲਦਾ ਹੈ ਕਿ ਉਹ ਵੀ ਸਿਲੈਕਟ ਅੱਗੇ ਹੋਰ ਬੰਦੇ ਨੂੰ ਸਿਲੈਕਟ ਕਰ ਸਕਦੇ ਨੇ ਸਟੂਡੈਂਟਸ ਨੂੰ ਸਿਲੈਕਟ ਕਰ ਸਕਦੇ ਨੇ actually on the points requirements ਕਾਫੀ ਘੱਟ ਹੁੰਦੇ ਨੇ in Alberta we've had clients ਜਿਹਨਾਂ ਦੇ ਕੋਲ 350 points ਮਿਲਣ ਤੋਂ ਬਾਅਦ ਉਹਨਾਂ ਦਾ ਸੈਕਸ਼ਨ ਹੁੰਦੀ ਹੈ ਸੋ ਇਹ ਜੋ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋਲਡਰਸ ਜੋ ਸਟੂਡੈਂਟਸ ਹੈਗੇ ਨੇ ਜਿਹਨਾਂ ਦੇ ਕੋਲ ਹੁਣ ਹੋਰ ਐਕਸਟੈਂਸ਼ਨ ਦਾ ਮੌਕਾ ਨਹੀਂ ਹੈਗਾ ਸਟਿਲ ਲੁੱਕ ਐਟ ਐਕਸਪ੍ਰੈਸ ਐਂਟਰੀ ਉਹ ਆਪਸ਼ਨ as long as ਤੁਸੀਂ skilled ਕੰਮ ਦੇ ਵਿੱਚ ਕੰਮ ਕਰ ਰਹੇ ਨੇ for at least 1 year absolutely I know ਕਿ look ਇੱਦਾਂ ਨਹੀਂ ਹੈ ਕਿ automatically ਤੁਸੀਂ ਸੋਚੋ ਕਿ ਜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਖਤਮ ਹੋ ਗਿਆ ਤਾਂ ਤੁਹਾਡਾ deportation ਹੋਣਾ that's not practical and I can tell you deportation ਜੇ ਉਸ point ਤੱਕ ਪਹੁੰਚਿਆ ਇਹ ਗੱਲ deportation ਤੋਂ ਪਹਿਲਾਂ ਵੀ ਕਾਫੀ steps ਹੁੰਦੇ ਨੇ ਸਰਕਾਰ ਦੇ ਜੋ procedures ਹੁੰਦੇ ਨੇ but of course you need to be smart right and you need to think ਕਿ ਫਿਰ ਜੇ ਅਸੀਂ post grad ਨਹੀਂ ਇਹਦੇ ਨਾਲ ਕੁਝ ਗੱਲ ਨਹੀਂ ਬਣ ਸਕਦਾ ਫਿਰ next option ਕੀ ਹੈ maybe LMIA but I say this very cautiously ਕਿਉਂਕਿ ਅਸੀਂ ਜਾਣਦੇ ਨੇ unfortunately ਕਾਫੀ employers ਹੈਗੇ ਨੇ ਜੋ ਇਹ ਜੁਗਾੜ ਵਾਲੇ they're making money out of it they're making money and exploiting students and that's not fair so yes ਤੁਸੀਂ ਆਪਣੇ open work permit ਨੂੰ LMIA ਤੁਸੀਂ transfer ਕਰਵਾ ਸਕਦੇ ਨੇ ਪਰ ਤੁਸੀਂ ਬਹੁਤ ਆਰਾਮ ਨਾਲ ਸੋਚ ਕਰ ਇਹ ਕੰਮ ਕਰਨਾ it is illegal to charge money for an LMIA it is illegal and I know employers ਹੁੰਦੇ ਨੇ ਜੋ 25,000 ਫਿਰ 25,000 20,000 20,000 ਉਹ ਪੈਸੇ ਮੰਗਦੇ ਨੇ ਕਹਿੰਦੇ ਤੁਸੀਂ ਸਾਰੇ ਪੈਸੇ ਅਸੀਂ LMIA ਦਬਾ ਦੇਂਗੇ that's illegal and it's not worth the desperation ਸੋ ਕੁੱਲ ਮਿਲਾ ਕੇ ਦੇਰ ਆਰ ਮਲਟੀਪਲ ਵੇਜ਼ ਪਰ ਮੁਸ਼ਕਿਲ ਤੇ ਮਸਲਾ ਸਿਰਫ ਇੱਥੇ ਹੀ ਆ ਜਾਂਦਾ ਕਿ ਅਸੀਂ ਆਸ-ਪਾਸ ਦੀਆਂ ਗੱਲਾਂ ਅਸੀਂ ਰਿਊਮਰਸ ਦੇ ਉੱਪਰ ਜ਼ਿਆਦਾ ਯਕੀਨ ਕਰ ਲੈਂਦੇ ਆ ਤੇ ਅਸੀਂ ਜਿਹੜਾ ਰਾਈਟ ਪਰਸਨ ਹੁੰਦਾ ਹੈ ਉਹਦੇ ਤੱਕ ਜਾਂਦੇ ਰਹਿ ਜਾਂਦੇ ਆ ਸੋ ਜੇ ਤੁਹਾਡਾ ਵਰਕ ਪਰਮਿਟ ਖਤਮ ਹੋ ਗਿਆ ਹੈ ਜਾਂ ਹੋ ਰਿਹਾ ਹੈ ਚਿੰਤਾ ਦੀ ਕੋਈ ਗੱਲ ਨਹੀਂ ਹੈ ਤੁਹਾਨੂੰ ਮੁਲਕ ਛੱਡ ਕੇ ਨਹੀਂ ਜਾਣਾ ਪਵੇਗਾ ਤੁਹਾਡੇ ਲਈ ਹੋਰ ਵੀ ਰਸਤੇ ਹੋ ਸਕਦੇ ਨੇ ਜਦੋਂ ਹੁਣ ਅਸੀਂ GIC ਦੀ ਗੱਲ ਕਰ ਲੈਂਦੇ ਆ ਇੱਕ ਮੈਨੂੰ ਲੱਗਦਾ ਕਿ ਆਲਮੋਸਟ ਡਬਲ ਕਰ ਦਿੱਤਾ ਗਿਆ 10,000 ਤੋਂ ਅਮਾਉਂਟ ਵਧਾ ਕੇ 20,000 ਸਮਥਿੰਗ ਕਰ ਦਿੱਤਾ ਗਿਆ what is the reason behind it because lots of people are saying ਕਿ ਇਹ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆ ਉਹਨਾਂ ਦੀ ਗਿਣਤੀ ਨੂੰ ਘੱਟ ਕਰਨ ਦੇ ਲਈ ਗਵਰਨਮੈਂਟ ਨੇ ਡੈਲੀਬਰੇਟਲੀ ਇਹ ਸਟੈਪ ਲਿਆ ਹੈ I think ਅਸੀਂ it's a sensitive topic right okay so point ਇਹ ਹੈਗਾ ਕਿ ਜਦੋਂ ਅਸੀਂ GIC ਦਾ ਹੁਣ ਨਵੇਂ policies review ਕਰਦੇ ਨੇ ਜਦੋਂ ਤੁਸੀਂ ਹੁਣ ਸਮਝਾਇਆ ਸੀ right basically double ਕਰਾਤਾ 20,000 and some dollars point I think ਇਹ ਹੈਗੀ ਕਿ ਸਰਕਾਰ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਉਹ ਇਮੀਗ੍ਰੇਸ਼ਨ ਫਰਾਡ ਨੂੰ ਘਟਾਉਣਾ ਚਾਹੁੰਦੇ ਨੇ ਓਵਰਸੀਜ਼ ਕਾਫੀ ਏਜੰਟਸ ਹੁੰਦੇ ਨੇ ਇੱਥੇ ਵੀ ਮਤਲਬ ਕੈਨੇਡਾ ਦੇ ਵਿੱਚ ਵੀ ਕਾਫੀ ਏਜੰਟਸ ਹੈਗੇ ਨੇ ਜਿਨ੍ਹਾਂ ਨੇ ਕੋਈ ਜੋੜੀ ਬਣਵਾਇਆ ਇੰਡੀਆ ਦੇ ਨਾਲ ਉਹਨਾਂ ਦੇ ਬੰਦੇ ਨਾਲ ਐਂਡ ਉਹ ਕੋਈ ਵੀ ਜੋ ਵੀ ਮਤਲਬ ਡੈਸਪਰੇਸ਼ਨ ਦੇ ਵਿੱਚ ਇੱਥੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਸ਼ਾਇਦ ਉਹ 10,000 ਈਜ਼ੀਲੀ ਲਾ ਸਕਦੇ ਨੇ ਆਪਣੇ GIC ਅਕਾਊਂਟ ਦੇ ਵਿੱਚ ਤੇ ਸੋਚ ਸ਼ਾਇਦ ਇਹ ਹੈਗੇ ਕਿ ਉਹ ਬੰਦੇ ਜੋ ਐਕਚੁਅਲੀ ਸੱਚੀ ਮਤਲਬ ਓਨੈਸਟਲੀ ਇੱਥੇ ਸਟੱਡੀਜ਼ ਕਰਨਾ ਚਾਹੁੰਦੇ ਨੇ ਫਿਰ ਉਹ ਬੇਸਿਕਲੀ ਆਪਣੇ ਪੈਸੇ ਦੇ ਨਾਲ ਇਹ ਦਿਖਾਵਾਂਗੇ ਕਿ ਅਸੀਂ honestly ਇੱਥੇ ਸਟੱਡੀਜ਼ ਕਰਵਾਉਣਾ ਚਾਹੁੰਦੇ ਨੇ so you're willing to put we have the sources ਕਿ ਅਸੀਂ ਇੱਥੇ ਆ ਕਰ ਮਤਲਬ ਕੋਈ ਗਰੀਬ ਸਿਚੁਏਸ਼ਨ ਵਿੱਚ ਨਹੀਂ ਫਸਾਂਗੇ ਕਿ ਅਸੀਂ ਆਪਣਾ ਸਟੱਡੀਜ਼ ਮੈਨੇਜ ਵੀ ਕਰ ਸਕਦੇ ਨੇ ਕਿਉਂਕਿ
ਕਾਫੀ families, and it's unfortunate, right? ਇੱਥੇ studies the study permit ਦੇ ਨਾਲ ਇੱਥੇ ਆਉਂਦੇ ਨੇ, ਮਤਲਬ initial funds support ਹੈਗੀ ਆ ਉਹਨਾਂ ਦੇ ਕੋਲ, but then maybe ਇੱਕ ਸਾਲ ਬਾਅਦ ਕਿਉਂਕਿ ਉਹ ਕੰਮ ਵੀ ਕਰਦੇ ਨੇ obviously, every student, Canadian, non-Canadian, ਹਰ students basic ਕੰਮ ਕਰਦੇ ਜਦੋਂ ਉਹ studies ਖਤਮ ਕਰ ਰਹੇ ਨੇ, and ਉਹ situation ਵਿੱਚ ਫਸਦੇ ਨੇ ਜਿੱਥੇ maybe ਸ਼ਾਇਦ ਇੱਕ ਸਾਲ ਦਾ ਫੀਸ ਹੈਗੇ ਨੇ ਉਹਨਾਂ ਦੇ ਕੋਲ, second ਸਾਲ ਦਾ ਫੀਸ ਨਹੀਂ ਹੈਗੇ ਨੇ, ਜਾਂ living fees ਹੈ ਜੋ ਵੀ ਹੈ, ਪਰ ਉਹ ਥੋੜਾ ਜਿਹਾ desperate situation ਵਿੱਚ ਫਸਦੇ ਨੇ। so ਇੱਕ ਪਾਸੇ I think ਸਰਕਾਰ ਇਹ point ਬਣਾਉਣਾ ਚਾਹੁੰਦੇ ਨੇ ਕਿ ਜੋ students honestly and ਆਪਣੇ ਆਪ ਨੂੰ manage ਕਰ ਸਕਦੇ ਨੇ ਉਹਨਾਂ ਨੂੰ ਬੁਲਾਉਣਾ ਚਾਹੁੰਦੇ ਨੇ। And maybe ਦੂਜੇ ਪਾਸੇ ਉਹ ਸੋਚ ਰਹੇ ਨੇ ਕਿ ਜੋ agents overseas ਬੈਠੇ ਨੇ ਕਿ it'll minimize fraud a little bit, ਕਿਉਂਕਿ ਹੁਣ agents I'm sure ਕੋਈ ਤਰੀਕੇ ਦੇ ਨਾਲ ਆਪਣੇ ਆਪ ਵੀ ਹੋਰ ਪੈਸੇ ਬਣਾਉਂਦੇ ਨੇ, ਸਪੈਸ਼ਲੀ ਅਸੀਂ ਜੋ ਕੈਨੇਡਾ ਦੇ ਵਿੱਚ ਹੁਣ ਦੇਖਿਆ 700 ਪਲੱਸ ਨੂੰ ਡੈਪੂਟੇਸ਼ਨ ਦਾ ਸਾਹਮਣਾ ਕਰਨਾ ਪਿਆ, ਉਸ ਤੋਂ ਬਾਅਦ ਗਵਰਨਮੈਂਟ ਮੈਨੂੰ ਲੱਗਦਾ ਥੋੜੀ ਅਵੇਅਰ ਹੋਰ ਜ਼ਿਆਦਾ ਹੋ ਗਈ ਹੈ। It's a mix of that, but also ke schools and all be come kar rahe hain, dekho like you need to be better, right? Of course काफी private colleges, publicly funded colleges dono haige ne, but overall sarkar the point I think hai ke schools de naal, kyunki schools have the most direct contacts before lawyers, before consultants. Schools are the first point of contact, so ਉਹਨਾਂ ਦੇ ਨਾਲ ਕੋਈ ਉਹ strategy ਕੋਸ਼ਿਸ਼ ਕਰ ਰਹੇ ਨੇ ਕਿ ਤੁਸੀਂ ਆਪਣੇ ਆਪ ਨੂੰ ਸੰਭਾਲੋ, ਜੋ ਵੀ ਤੁਸੀਂ, ਕਿਉਂਕਿ they have recruiters, right? Overseas, whole recruitment agents will be paid in it naturally, right, to find students. And one of the practices on the nahi pata ki je ho proper hai ki nahi ya nahi, but point is ke they are the first point of contact for students, so ਉਹਨਾਂ ਦੇ ਨਾਲ ਇਹ strategies ਬਣਾ ਰਹੇ ਨੇ ਕਿ ਤੁਸੀਂ ਆਪਣੇ ਆਪ ਨੂੰ ਵੀ ਸੰਭਾਲਣਾ, properly regulate ਵੀ ਕਰਨਾ ਚਾਹੀਦਾ। ਬਿਲਕੁਲ। ਸੋ ਜਦੋਂ ਅਸੀਂ ਕੈਨੇਡਾ ਦੀ ਗੱਲ ਕਰ ਲਈਏ ਤਾਂ ਇਨਫਲੇਸ਼ਨ ਇਜ਼ ਆਈ ਥਿੰਕ ਐਵਰੀਵੇਅਰ, ਨਾਟ ਜਸਟ ਇਨ ਕੈਨੇਡਾ, ਬਟ ਕੈਨੇਡਾ ਦੀ ਇਕੋਨਮੀ ਨੂੰ ਲੈ ਕੇ ਬੜੇ ਤਰ੍ਹਾਂ ਦੇ ਸਵਾਲ ਉੱਠੇ ਕਿ ਇਕੋਨਮੀ ਲਗਾਤਾਰ ਡਾਊਨ ਜਾ ਰਹੀ ਹੈ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੈਜ਼ ਸੈਡ ਕਿ ਸਾਨੂੰ ਨੰਬਰ ਤੇ ਸ਼ਾਇਦ ਕੰਟਰੋਲ ਕਰਨਾ ਚਾਹੀਦਾ ਹੈ, ਕਿ ਸਾਨੂੰ ਉਨੇ ਕੁ ਸਟੂਡੈਂਟਸ ਬੁਲਾਉਣੇ ਚਾਹੀਦੇ ਨੇ ਜਿਨ੍ਹਾਂ ਨੂੰ ਅਸੀਂ ਇੱਕ ਬਿਹਤਰ ਜ਼ਿੰਦਗੀ ਦੇ ਸਕੀਏ, ਬਟ ਔਨ ਦਾ ਅਦਰ ਸਾਈਡ ਗਵਰਨਮੈਂਟ ਇਜ਼ planning ਕਿ by 2025 ਉਹ more than like 10 lakh students ਨੂੰ ਇੱਥੇ ਬੁਲਾਉਣਗੇ, like more than 5 lakh ਉਹ PR ਨੂੰ ਬੁਲਾਉਣਗੇ, ਉਹਨਾਂ ਕੀ ਨੰਬਰ ਵਰਕ ਪਰਮਿਟ ਦਾ ਵੀ ਹੈ। ਸੋ ਤੁਹਾਨੂੰ ਲੱਗਦਾ ਹੈ ਕਿ 1.5 ਸਾਲ ਦੇ ਵਿੱਚ ਇੰਨੇ ਲੋਕਾਂ ਨੂੰ ਬੁਲਾਉਣਾ, ਉਹਨਾਂ ਨੂੰ ਦੇਣ ਦੇ ਲਈ ਇੱਥੇ ਸੋਰਸਸ ਗਵਰਨਮੈਂਟ ਦੇ ਕੋਲ ਪ੍ਰੋਪਰ ਹੈ? No, short answer. And ਇਹ ਜੋ resources ਦੀ ਗੱਲ ਹੈਗੀ ਆ, it's a work in progress. ਸਾਰੇ industries ਜੋ ਹੈਗੇ ਨੇ, not just students, like housing, economy, health, technology, ਸਾਰੇ industries ਇਹੀ ਜਾਣਦੇ ਨੇ very clearly, first and foremost, immigration ਬਹੁਤ ਵਧੀਆ ਚੀਜ਼ ਹੈ ਕੈਨੇਡਾ ਦੇ ਲਈ, ਬਹੁਤ ਵਧੀਆ ਚੀਜ਼ ਹੈ। We need it. ਸਾਡਾ ਜੋ history, like I won't lecture you, but basically ਸਾਡਾ ਜੋ Canada history ਹੈਗੀ overall, right, ਜੇ ਅਸੀਂ ਪੂਰੀ ਦੁਨੀਆ ਦੇਖਦੇ ਨੇ, we're very unique. ਅਸੀਂ ਕਹਿੰਦੇ ਨੇ ਇੱਥੇ we're the land of immigrants, right? ਪੂਰੀ history ਇੱਥੇ immigration ਦਾ ਹੈਗੀ ਹੈ। ਬਿਲਕੁਲ। So ਅਸੀਂ ਜਾਣਦੇ ਨੇ ਕਿ ਹੁਣ ਇੱਕ ਪਾਸੇ ਜੋ immigration numbers ਜੋ ਵਾਅਦਾ ਸਰਕਾਰ ਨੇ ਕੀਤਾ ਸੀ, ਤੁਸੀਂ mention ਕੀਤਾ ਸੀ, ਜੋ numbers ਹੈਗੇ ਨੇ ਉਹ ਬੈਲੈਂਸ ਕਰਨਾ ਹੈ। 100% ਕੰਟਰੋਲਸ ਚਾਹੀਦੇ ਸਾਡੇ ਕੋਲ, ਕਰੇ ਮਤਲਬ we don't have enough housing, right? ਸਾਡਾ ਜੋ ਸਿਸਟਮ ਹੈਗੀ ਹੈ, we have public health care, right? ਉਹਦੇ ਨਾਲ taxes ਨਾਲ ਚੱਲਦੇ ਆ। Definitely ਜੋ students ਹੈਗੇ ਨੇ ਇੱਥੇ ਆਉਂਦੇ ਨੇ, ਉਹ ਕੰਮ ਕਰਦੇ ਨੇ, and ਉਹਨਾਂ ਨੂੰ EI ਦਾ qualification ਵੀ ਨਹੀਂ ਮਿਲਦੀ ਹੈ, employment insurance, and ਜੋ ਸੁਣ ਰਹੇ ਨੇ, ਜੋ ਨਹੀਂ ਜਾਣਦੇ ਨੇ, ਪਰ normally ਜਦੋਂ ਤੁਸੀਂ ਕੰਮ ਕਰਦੇ ਨੇ ਤੁਸੀਂ ਇੱਕ social program ਦੇ ਵਿੱਚ ਵੀ ਤੁਸੀਂ ਪੈਸੇ ਦਿੰਦੇ, ਤੁਹਾਡੇ employer ਦਿੰਦੇ ਨੇ, ਪਰ student ਬਣ ਕੇ ਤੁਸੀਂ ਜੇ ਤੁਹਾਡਾ lay off ਹੋ ਗਿਆ ਜਾਂ ਜੋ ਵੀ ਗੱਲ ਆ, ਤੁਸੀਂ ਉਹ social assistance ਨਹੀਂ access ਕਰ ਸਕਦੇ, ਜੋ ਪੂਰੀ full time ਕੰਮ ਕਰਦੇ ਨੇ ਉਹਨਾਂ ਨੂੰ ਮਿਲਦੀ ਹੈ ਇਹ access। Overall, definitely ਹੁਣ you know, red alert ਬਣ ਗਿਆ ਕੈਨੇਡਾ ਦੇ ਵਿੱਚ ਕਿ ਇੱਕ ਪਾਸੇ ਜਿੱਥੇ immigration numbers ਵੱਧ ਰਹੇ ਨੇ, we need to have the proper supports and focus ਇੱਥੇ ਬਣ ਰਹੀ ਹੈ। I think definitely ਕਿ immigration ਥੋੜਾ ਜਿਹਾ ਜ਼ਿਆਦਾ ਆ ਰਹੀ ਹੈ now, I can be honest about that, just because controls ਨਹੀਂ ਹੈਗੇ ਨੇ। I welcome immigration, right? At the end of the day, it's not because immigration में कीना है कम भी मिलता, it's generally just good for our society। काफी, you know, many stories all coming together, but definitely जो जैसे आज, you know, January 2024 the गल करते हैं, I think there's a lot of room for improvement, right? And that's what the government's focusing on, whether it's this government, right, whether it's a new government,
this is not a topic ਇਹ ਉਹ ਗੱਲ ਨਹੀਂ ਹੈਗੀ ਜੋ ਮੇਰੀ 2 ਸਾਲ 3 ਸਾਲ ਦੇ ਵਿੱਚ ਖਤਮ ਹੋਗਾ this is a 10-year project now exactly right ਬਿਲਕੁਲ ਤੇ ਇਹੀ ਯਾਨੀ ਕਿ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਮਸਲਾ ਇਹ ਹੱਲ ਨਹੀਂ ਹੋਵੇਗਾ ਕਿ ਤੁਸੀਂ ਇਮੀਗ੍ਰੈਂਟਸ ਨੂੰ ਜਾਂ ਸਟੂਡੈਂਟ ਵੀਜ਼ਾ ਦੇਣਾ ਘੱਟ ਕਰ ਦਿਓ ਕਿਉਂਕਿ ਆਫ ਕੋਰਸ ਉਹ ਤੁਹਾਡੇ ਰੈਵਨਿਊ ਦੇ ਵਿੱਚ ਹਿੱਸਾ ਪਾਉਂਦੇ ਨੇ ਤੁਹਾਡੀ ਇਕਨੋਮੀ ਨੂੰ ਸਟਰੋਂਗ ਬਣਾਉਂਦੇ ਨੇ ਪਰ ਦੂਜੇ ਪਾਸੇ ਗੱਲ ਇਹੀ ਆਉਂਦੀ ਹੈ ਕਿ ਤੁਸੀਂ ਆਪਣੇ ਸੋਰਸਸ ਵਧਾਓ ਜਿਹਦੇ ਵੱਲ ਕੈਨੇਡਾ ਨੂੰ ਧਿਆਨ ਦੇਣ ਦੀ ਲੋੜ ਹੈ ਜਤਨ who is responsible for housing crisis I don't think it's international students or immigration ਮੈਨੂੰ ਇਦਾਂ ਲੱਗ ਰਿਹਾ ਕਿ ਕੋਵਿਡ ਦੇ ਵਿੱਚ ਕਾਫੀ ਚੀਜ਼ਾਂ ਹੁਣ slow down ਹੋ ਗਿਆ ਸੀ that's just what it is the reality right and ਹੁਣ ਜਦੋਂ ਜ਼ਿੰਦਗੀ ਸ਼ੁਰੂ ਹੋਇਆ ਸੀ 2022 ਦੇ ਵਿੱਚ let's say 2022 ਦੇ ਵਿੱਚ ਪੂਰੀ ਦੁਨੀਆ ਵਿੱਚ right ਫਿਰ ਇਹ ਸਾਰੇ basically this is the aftershock ਮੈਨੂੰ ਇਦਾਂ ਲੱਗ ਰਿਹਾ it's pretty much an aftershock ਕਿਉਂਕਿ housing and ਇਹ ਸਾਰੇ ਜੋ economy growing policies ਹੁੰਦੇ ਨੇ ਕੋਵਿਡ ਦੇ ਵਿੱਚ ਕੋਈ ਵੀ ਨਹੀਂ ਇਹ ਗੱਲ ਦਾ ਸੋਚ ਰਹੇ ਨੇ at least not right away it was health and so now ਅਸੀਂ ਦੇਖ ਰਹੇ ਹਾਂ ਕਿ aftershock ਕੀ ਹੋਗਾ right so it's not about who's one person it's a combination of so many different things so Jatin I think ਜੇ ਥੋੜਾ ਜਿਹਾ ਪਿੱਛੇ ਜਾਈਏ ਤੁਸੀਂ ਉਸ ਵੇਲੇ ਇੰਡੀਆ ਸੀ ਜਦੋਂ ਕੈਨੇਡਾ ਤੇ ਇੰਡੀਆ ਦਾ ਡਿਸਪਿਊਟ ਅਸੀਂ ਕਹਿ ਸਕਦੇ ਹਾਂ ਕਿ ਸ਼ੁਰੂ ਹੋਇਆ ਸੀ ਚਲੋ ਹਜੇ ਵੀ ਅਸੀਂ ਕਹਿ ਸਕਦੇ ਕਿ ਮਸਲਾ ਪੂਰੀ ਤਰ੍ਹਾਂ ਸੁਲਝਿਆ ਨਹੀਂ ਹੈ ਕੈਨੇਡਾ ਦੇ ਵੱਲੋਂ ਐਲੀਗੇਸ਼ਨਸ ਲਗਾਏ ਗਏ ਇੰਡੀਆ ਦੇ ਵੱਲੋਂ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਪਰ ਇਸ ਦਾ ਅਸਰ ਇਮੀਗ੍ਰੇਸ਼ਨ ਦੇ ਉੱਪਰ ਕੀ ਪਿਆ ਹੈ Yeah, actually बहुत funny ਗੱਲ ਸੀ ਮੈਂ ਉੱਥੇ ਬਸ 4 ਦਿਨਾਂ ਦੇ ਲਈ ਗਿਆ ਸੀ ਆਪਣੇ ਕੋਈ ਕੰਮ ਸੀ ਉੱਥੇ and ਇਹ ਹੁਣ ਨਿਊਜ਼ ਸ਼ੁਰੂ ਹੋਇਆ ਸੀ and basically next 2-3 ਉਸ ਤੋਂ ਬਾਅਦ next 2-3 ਹਫ਼ਤੇ ਅਸੀਂ ਇਮੀਗ੍ਰੇਸ਼ਨ ਦਾ ਹਾਲਤ ਜੋ ਰਿਜ਼ਲਟਸ ਬਣ ਰਹੇ ਸੀ ਉਹ ਫਿਰ ਥੋੜਾ ਜਿਹਾ ਹੁਣ ਕਲੀਅਰ ਬਣ ਰਹੇ ਸੀ ਪੁਆਇੰਟ ਇਹ ਹੈਗਾ ਕਿ ਡੈਫੀਨਿਟਲੀ ਇਹ ਜੋ ਇਸ਼ੂਜ਼ ਬਣੇ ਸੀ ਔਨ ਇੰਟਰਨੈਸ਼ਨਲ ਲੈਵਲ ਸਾਡੇ ਦਿੱਲੀ ਆਫਿਸ ਜੋ ਕੈਨੇਡੀਅਨ ਹਾਈ ਕਮਿਸ਼ਨ ਨਿਊ ਦਿੱਲੀ ਹੈਗੀ ਆ ਉੱਥੇ ਬੇਸਿਕਲੀ ਮੇਨ ਵੀਜ਼ਾ ਪ੍ਰੋਸੈਸਿੰਗ ਸਪਾਊਸਲ ਸਪਾਂਸਰਸ਼ਿਪ ਸਾਰਾ ਕੁਝ ਉੱਥੇ ਹੀ ਹੁੰਦੀ ਆ ਉੱਥੇ ਕਾਫੀ ਹੁਣ ਇਫੈਕਟ ਬਣਿਆ ਸੀ starting is ਕਿ ਜੋ ਇੱਥੇ officers ਹੈਗੇ ਸੀ ਕਾਫੀ ਜੋ diplomats ਉੱਥੇ ਬੈਠਦੇ ਨੇ immigration officers ਜੋ ਹੁੰਦੇ ਨੇ ਉਹਨਾਂ ਨੂੰ ਜੋ ਇੰਡੀਅਨ ਗਵਰਨਮੈਂਟ ਹੈਗੇ ਨੇ and Canadian government ਨਾ ਉਹਨਾਂ ਨੇ ਨਿਕਾਲਿਆ ਸੀ ਜੋ ਮੇਨ ਹੈਗੇ so for example I believe some 27-28 officers ਉੱਥੇ normally ਬੈਠਦੇ ਨੇ ਉਹ ਹੁਣ 6-7 ਬਣ ਗਏ ਸੀ so naturally speaking ਜੋ applications ਹੁਣ processing ਦੇ ਵਿੱਚ ਹੈਗੇ ਸੀ ਉੱਥੇ ਹੁਣ ਅੱਜ ਵੀ ਹੈਗੇ ਨੇ ਹੁਣ ਬਹੁਤ ਵੱਡੀ ਇਫੈਕਟ ਹੋਇਆ processing time ਬਹੁਤ delays ਹੁਣ ਆ ਰਹੇ ਨੇ ਅੱਜ ਜੋ ਗੱਲ ਹੈਗੀ ਆ slowly ਹੌਲੀ ਇਹ officers ਹੁਣ ਵਾਪਸ ਆ ਰਹੇ ਨੇ of course ਇਹ ਗੱਲ advertise ਨਹੀਂ ਹੋ ਰਿਹਾ but slowly ਹੁਣ officers ਵਾਪਸ ਆ ਰਹੇ ਨੇ visa office ਵਿੱਚ ਤਾਂ ਬੇਸਿਕਲੀ ਹੁਣ ਜੋ ਐਪਲੀਕੇਸ਼ਨ ਹੈਗੇ we hope ਕਿ ਥੋੜਾ ਜਿਹਾ ਛੇਤੀ ਪ੍ਰੋਸੈਸਿੰਗ ਹੁਣ ਖਤਮ ਹੋ ਜਾਊਗੀ ਉਹਨਾਂ ਦੀ but ਨਾਲ ਅਸੀਂ ਦੂਜੀ ਗੱਲ ਵੀ ਦੇਖ ਰਹੇ ਨੇ ਕਿ ਹੁਣ ਕਾਫੀ ਇੰਟਰਵਿਊਜ਼ ਵੀ ਸੈੱਟ ਹੋ ਰਹੇ ਨੇ and maybe it's because again fraud ਜਾਂ ਪਤਾ ਨਹੀਂ ਜੇ ਨਵਾਂ ਪਾਲਿਸੀ ਸ਼ੁਰੂ ਹੋ ਰਿਹਾ but immigration system ਵਿੱਚ ਕਾਫੀ ਹੁਣ ਇੰਟਰਵਿਊਜ਼ ਵੀ ਸੈੱਟ ਹੋ ਰਹੇ ਨੇ ਜਤਨ ਇਹਦੇ ਨਾਲ ਜੁੜੀ ਹੋਈ ਗੱਲ ਇਹ ਹੈ ਕਿ ਜਦੋਂ ਇਹ ਮਸਲਾ ਆਉਂਦਾ ਹੈ ਉਸ ਤੋਂ ਬਾਅਦ ਹੀ ਥੋੜੀ ਦੇਰ ਬਾਅਦ ਕੈਨੇਡਾ ਦੇ ਵੱਲੋਂ GIC ਇਨਕਰੀਜ਼ ਕਰ ਦਿੱਤਾ ਜਾਂਦਾ ਹੈ ਨਵੇਂ ਰੂਲਸ ਕਰ ਦਿੱਤੇ ਜਾਂਦੇ ਨੇ ਇੰਡੀਆ ਦੇ ਵਿੱਚ ਬੈਠੇ ਲੋਕਾਂ ਨੇ ਇਸ ਚੀਜ਼ ਨੂੰ ਰਿਲੇਟ ਕੀਤਾ ਕਿ ਪਹਿਲਾਂ ਕੈਨੇਡਾ ਦੇ ਵੱਲੋਂ ਐਲੀਗੇਸ਼ਨਸ ਲਗਾਈਆਂ ਗਈਆਂ ਉਸ ਤੋਂ ਬਾਅਦ ਇੰਡੀਆ ਦੇ ਬੱਚਿਆਂ ਨੂੰ ਰੋਕਣ ਦੇ ਲਈ ਸ਼ਾਇਦ ਇਹਨਾਂ ਨੇ ਪੈਸੇ ਵਧਾ ਦਿੱਤੇ ਇਹਦਾ ਨਤੀਜਾ ਇਹ ਹੋਇਆ ਕਿ 40% ਤੱਕ ਡਿਕਰੀਜ਼ ਆਇਆ ਵੀ ਮੈਂ ਇੱਕ HT ਦੀ ਰਿਪੋਰਟ ਪੜ੍ਹ ਰਹੀ ਸੀ ਕਿ 1,85,000 ਤੱਕ ਜਿਹੜਾ ਡਿਸੰਬਰ ਇਨਟੇਕ ਦੇ ਵਿੱਚ ਸਟੂਡੈਂਟ ਸੀ ਉਹ ਜਨਵਰੀ ਇਨਟੇਕ ਦੇ ਵਿੱਚ ਆਉਂਦਾ ਸਿਰਫ 85,000 ਤੱਕ ਰਹਿ ਗਿਆ Is it true? It is true. And actually, ਇਹ report Canada ਵਿੱਚ ਸ਼ੁਰੂ ਹੋਇਆ ਸੀ and ਸ਼ਾਇਦ Hindustan Times ਨੇ ਉਹ ਚੱਕਿਆ ਸੀ but point is yes ਇਹ decline ਅਸੀਂ ਦੇਖ ਰਹੇ ਨੇ and for sure ਕਿਉਂਕਿ ਉਹ decline ਉਹ ਜੁਲਾਈ ਤੋਂ ਦੇਖ ਰਹੇ ਨੇ right so ਸਾਨੂੰ actually clearly ਇਹ ਪਤਾ ਨਹੀਂ ਕਿ ਉਹ main decline ਕਦੋਂ ਹੋਇਆ ਸੀ was it in October ਜਦੋਂ ਇਹ India Canada ਗੱਲਾਂ ਸ਼ੁਰੂ ਹੋਈ ਸੀ or was it already happening but point is ਕਿ ਉਹ ਬਹੁਤ ਵੱਡੀ decline ਹੈ ਕਿਉਂਕਿ India ਸਾਡੇ ਪੂਰੀ immigration system ਦੇ ਵਿੱਚ 30% ਮਤਲਬ ਉਹ ਬੰਦੇ ਆਉਂਦੇ ਨੇ PR work permits study permits visitor visas right ਇਹ ਪੂਰੀ system ਦੇਖ ਕਰ India is the largest number 1 so it is something of concern it should be
right? ਕਿਉਂਕਿ ਬਹੁਤ ਸਾਰੇ ਜੋ ਟੈਲੈਂਟ ਇੱਥੇ ਆਉਂਦੇ ਨੇ ਉਹ ਇੰਡੀਆ ਤੋਂ ਆਉਂਦੇ ਨੇ। ਆਫ ਕੋਰਸ। ਸੋ ਚੈਲੰਜ ਕੀ ਹੈ ਜਿਹੜੇ ਸਟੂਡੈਂਟ ਇਸ ਵੇਲੇ ਸਾਨੂੰ ਦੇਖ ਰਹੇ ਨੇ, ਜਿਹੜੇ ਆਉਣ ਦੀ ਤਿਆਰੀ ਕਰ ਰਹੇ ਨੇ, ਬਟ ਉਹ ਬੜੇ ਵੱਡੇ ਇੱਕ ਡਿਲੇਮਾ ਦੇ ਵਿੱਚ ਨੇ ਕਿ ਅਸੀਂ ਕੀ ਕਰੀਏ, ਸਾਨੂੰ ਕੈਨੇਡਾ ਜਾਣਾ ਚਾਹੀਦਾ ਹੈ ਜਾਂ ਕੈਨੇਡਾ ਹੁਣ ਇਮੀਗ੍ਰੈਂਟ ਫ੍ਰੈਂਡਲੀ ਨਹੀਂ ਰਿਹਾ ਹੈ? ਵਾਟ ਆਰ ਦ ਚੈਲੰਜਸ ਫॉर them? I think Canada is always going to remain immigrant friendly. There's no doubt about it. But if you're talking jo international students, बैठे ने जो ये देख रहे ने, look, be smart, research, right? जे तुसी studies करने वास्ते आ रहे ने, understand the industries, and it's all readily available. It is simple to find information. Understand the industries. देखो की jobs मिल सकते ने. Start job hunting day one. ਤੁਸੀਂ ਮਤਲਬ ਸਟੱਡੀਜ਼ ਆਬਵੀਅਸਲੀ ਇੱਕ ਪਾਸੇ ਕਿਉਂਕਿ ਇੱਥੇ ਆ ਕੇ ਆਈ ਐਮ ਸ਼ੋਰ ਮੋਸਟ ਸਟੂਡੈਂਟਸ ਜੋ ਆਉਂਦੇ ਨੇ ਉਹਨਾਂ ਨੂੰ ਇੱਕ ਬਹੁਤ ਨਵਾਂ ਹੁਣ ਸਟਾਈਲ ਸਿੱਖਣਾ ਹੈ ਸਟੱਡੀਜ਼ ਕਰਨ ਵਾਸਤੇ। ਇੰਡੀਆ ਵਿੱਚ ਬਹੁਤ ਮਤਲਬ ਡਿਫਿਕਲਟ ਸਿਸਟਮ ਹੁੰਦੀ ਆ, ਇੱਥੇ ਆ ਕੇ ਇਟਸ ਜਸਟ ਡਿਫਰੈਂਟ। ਸੋ ਉਹਦੇ ਵਿੱਚ ਉਹ ਥੋੜਾ ਜਿਹਾ ਹੁਣ ਟਾਈਮ ਸਪੈਂਡ ਕਰਨਾ ਪਊਗਾ, ਯੂ ਹੈਵ ਟੂ ਲਰਨ, ਅਡੈਪਟ, ਰਾਈਟ? ਫਿਰ ਦੂਜੇ ਪਾਸੇ ਹੁਣ ਸੋਚਾਂਗੇ ਕਿ ਅਸੀਂ ਕੰਮ ਚਾਹੁੰਦੇ ਨੇ ਇੰਡੀਆ ਦੇ ਵਿੱਚ, ਜੇ ਤੁਸੀਂ ਪ੍ਰੋਪਰ ਪੜ੍ਹਾਈ ਕਰ ਗੁੱਡ ਗ੍ਰੇਡਸ, ਰਾਈਟ, ਤੁਹਾਨੂੰ ਮਿਲਦੇ ਨੇ, ਗੁੱਡ ਮਾਰਕਸ ਮਿਲਦੇ ਨੇ ਤੁਹਾਨੂੰ, ਫਿਰ ਇੱਕ ਵਧੀਆ ਜੌਬ ਤੁਸੀਂ ਲੱਭ ਸਕਦੇ ਹੋ। ਯਾਨੀ ਕਿ ਤੁਸੀਂ ਸ਼ੁਰੂ ਤੋਂ ਆਪਣਾ ਮਾਈਂਡਸੈਟ ਇਹ ਨਾ ਬਣਾ ਕੇ ਆਓ ਕਿ ਕੁਝ ਵੀ ਕਰ ਲਵਾਂਗੇ, ਕਿਤੇ ਵੀ ਲੱਗ ਜਾਵਾਂਗੇ। ਚਲੋ ਕੰਮ ਵੈਸੇ ਕੋਈ ਮਾੜਾ ਨਹੀਂ ਹੁੰਦਾ, ਤੁਸੀਂ ਚਾਹੇ ਕਾਫੀ ਵੇਚਣ ਦੇ ਲਈ ਲੱਗੋ ਜਾਂ ਤੁਸੀਂ ਗੈਸ ਸਟੇਸ਼ਨ ਤੇ ਲੱਗੋ, ਬਟ ਆਪਣੀ ਸਕਿੱਲ ਨੂੰ ਪਛਾਣੋ ਤੇ ਕੋਸ਼ਿਸ਼ ਕਰੋ ਕਿ ਤੁਸੀਂ ਜਿਹੜੇ ਫੀਲਡ ਦੇ ਵਿੱਚ ਜਾਓ, ਤੁਸੀਂ ਸ਼ੁਰੂ ਤੋਂ ਹੀ ਮੰਨ ਕੇ ਚਲੋ ਕਿ ਮੈਂ ਆਫਿਸ ਜੌਬ ਕਰਨੀ ਹੈ ਤਾਂ ਮੈਂ ਕਰਨੀ ਹੈ। ਸਟਾਰਟ ਨੈਟਵਰਕਿੰਗ, ਰਾਈਟ? ਤੁਸੀਂ ਲੋਕਾਂ ਨੂੰ ਮਿਲੋ, get into ingrained. Yes, ਜਦੋਂ ਤੁਸੀਂ ਕਹਿੰਦੇ ਕਿ ਉਹ ਜੋ coffee shops, gas station, ਇਹ ਹੁੰਦਾ, that's fine, good, you need to survive. ਕੰਮ ਤਾਂ ਕਰੋ, ਉੱਥੇ exposure ਵੀ ਹੁੰਦਾ, ਤੁਸੀਂ ਦੇਖਦੇ ਨੇ Canadian culture ਕੀ ਹੁੰਦਾ। But right away, ਜੇ ਤੁਸੀਂ ਹੁਣ ਇੱਥੇ ਕੋਈ business administration course ਕਰਨ ਨੂੰ ਆ ਰਹੇ ਨੇ, ਕੋਈ business ਚਲਾਉਣਾ ਚਾਹੁੰਦੇ ਨੇ ਜਾਂ ਕੋਈ role ਤੁਸੀਂ ਉੱਥੇ like you want to be part of a business or venture or ਕੋਈ industry ਦੇ ਵਿੱਚ, ਬੰਦੇ ਨੂੰ ਲੱਭੋ। information is everywhere. There's so many social platforms ਜਿਹਦੇ ਨਾਲ ਤੁਸੀਂ research ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਆਪਣਾ ਜੋ strategy ਹੈਗੀ ਤੁਸੀਂ ਸ਼ੁਰੂ ਤੋਂ ਤਿਆਰ ਕਰ ਸਕਦੇ ਨੇ। So don't be afraid. You know, immigration ਵਕੀਲ ਬਣ ਕੇ ਇੱਥੇ ਅਸੀਂ ਬਹੁਤ ਸਾਰੇ international ਵਕੀਲਾਂ ਨੂੰ ਵੀ mentor ਕਰਦੇ ਨੇ, and generally speaking ਅਸੀਂ same ਚੀਜ਼ ਉਹਨਾਂ ਨੂੰ ਦੱਸਦੇ ਨੇ ਕਿ ਦੇਖੋ ਇੱਥੇ ਆ ਕੇ is a different system। ਸ਼ੁਰੂ ਤੋਂ ਤੁਸੀਂ ਆਪਣੇ ਜੋ ਵੀ ਲੀਡਰਸ ਹੁੰਦੇ ਨੇ ਦੂਜੇ ਇੰਡਸਟਰੀਜ਼ ਦੇ ਵਿੱਚ, ਤੁਸੀਂ ਉਹਨਾਂ ਨਾਲ ਗੱਲ ਸ਼ੁਰੂ ਕਰੋ। ਹਰ ਬੰਦੇ ਗੱਲ ਕਰਨ ਨੂੰ ਤਿਆਰ ਹੈਗੇ ਨੇ। ਬਿਲਕੁਲ, ਇਸੇ ਕਰਕੇ ਕਹਿੰਦੇ ਕਿ ਗੱਲ ਕਰਨ ਦੇ ਨਾਲ ਹੀ ਗੱਲ ਬਣਦੀ ਹੈ। ਜਦੋਂ ਤੁਸੀਂ ਗੱਲ ਕਰੋਗੇ ਨਹੀਂ, ਕਮਿਊਨੀਕੇਸ਼ਨ ਹੋਵੇਗੀ ਨਹੀਂ, ਤਾਂ ਮਸਲਾ ਹੱਲ ਨਹੀਂ ਹੋਵੇਗਾ। ਜਤਨ, ਇੱਕ ਹੋਰ ਚੀਜ਼ ਸੀ ਕਿ ਅੱਜ ਤੋਂ 5 ਸਾਲ ਪਹਿਲਾਂ ਤੱਕ ਕੈਨੇਡਾ ਦੇ ਵਿੱਚ ਡੈਪੂਟੇਸ਼ਨ ਦਾ ਸਿਸਟਮ ਸ਼ਾਇਦ ਇੰਨਾ ਜ਼ਿਆਦਾ ਨਹੀਂ ਸੀ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਿਆ ਹੈ। ਜ਼ਿਆਦਾ ਗਿਣਤੀ ਦੇ ਵਿੱਚ ਕੈਨੇਡਾ ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਹੈ, ਵੈਦਰ ਇਟਸ ਇੰਡੀਆ ਇੰਟਰਨੈਸ਼ਨਲ ਸਟੂਡੈਂਟਸ ਜਾਂ ਹੋਰ ਕੰਟਰੀਜ਼ ਦੇ ਵਿੱਚ ਹੋਣ। ਇਹ ਹੋਇਆ ਇਦਾਂ ਕਿ ਡੈਪੂਟੇਸ਼ਨ ਦਾ ਨੰਬਰ ਵਧਿਆ ਹੈ? I think after COVID, yes. COVID ਵਿੱਚ everything ਸਾਰਾ ਕੁਝ ਮਤਲਬ ਉਹਨਾਂ ਨੇ ਰੋਕਿਆ ਸੀ, but yeah, I think deportation ਇੱਕ ਹੁਣ ਵੱਡੀ serious ਗੱਲ ਬਣ ਰਹੀ ਹੈ, and ਇੱਕ ਕਾਨੂੰਨ ਦੇ ਵਿੱਚ ਆਪਣੇ House of Commons ਵਿੱਚ ਇੱਕ ਨਵਾਂ law ਉਹ ਹੁਣ ਹਜੇ ਵੀ ਉਹ ਗੱਲ ਕਰ ਰਹੇ ਨੇ। but basically ਜੋ deportation ਦਾ system, ਜੋ officers ਹੁੰਦੇ ਨੇ ਉਹ deportation process ਦੇ ਵਿੱਚ, ਕਿ ਉਹਨਾਂ ਨੂੰ ਹੁਣ ਥੋੜਾ ਜਿਹਾ regulate ਕਰਨ ਵਾਸਤੇ ਇਹ ਹੁਣ ਨਵਾਂ ਕਾਨੂੰਨ ਗੱਲ ਚੱਲ ਰਹੀ ਹੈ, and it's a big deal ਕਿਉਂਕਿ normally ਇਹ regulation ਨਹੀਂ ਹੁੰਦੀ ਹੈ ਉਹਦੇ ਵਿੱਚ, but ਕਿਉਂਕਿ deportation ਇੰਨਾ ਵੱਡੀ ਗੱਲ ਹੁਣ ਬਣ ਗਈ, ਇੰਨੇ ਸਾਰੇ ਬੰਦੇ ਨੂੰ deportation ਮਿਲ ਰਿਹਾ, and it's becoming quicker. Previously, you know, ਇੱਦਾਂ ਹੋ ਸਕਦਾ ਸੀ ਕਿ maybe ਮਹੀਨੇ ਵੀ ਨਹੀਂ, ਸਾਲ ਬਾਅਦ deportation actually ਹੋਗਾ, ਹੁਣ maybe ਹਫਤੇ ਚ ਹੋ ਰਹੇ ਨੇ ਇਹ ਗੱਲ। and look, ਇੱਦਾਂ ਮਤਲਬ ਇਹ ਨਹੀਂ ਕਿ ਹੁਣ ਕੈਨੇਡਾ ਬਹੁਤ ਹੁਣ ਸਟ੍ਰਿਕਟ ਬਣ ਰਹੇ ਨੇ, ਡੈਫੀਨਿਟਲੀ ਲਾਈਕ ਉਹ ਥੋੜਾ ਜਿਹਾ ਛੇਤੀ ਇਹ ਕੰਮ ਕਰ ਰਹੇ ਨੇ, ਐਂਡ ਇਟਸ ਨਾਟ ਲਾਈਕ ਕਿ ਹੁਣ ਕੈਨੇਡਾ ਵਿੱਚ ਇਹ ਗੱਲ ਬਣ ਰਹੀ ਹੈ ਕਿ ਅਸੀਂ ਇਮੀਗ੍ਰੇਸ਼ਨ ਨਹੀਂ ਅੱਛਾ ਨਹੀਂ ਲੱਗਦਾ ਜਾਂ ਅਸੀਂ ਇਮੀਗ੍ਰੈਂਟਸ ਨੂੰ ਬਾਹਰ ਨਿਕਾਲਣਾ ਚਾਹੁੰਦੇ, ਇਟਸ ਨਾਟ ਲਾਈਕ ਦੈਟ। ਇਹ ਜੋ ਡਿਪੋਰਟੇਸ਼ਨ ਹੁੰਦੀ ਹੈ ਉਹ ਉਸ ਬੰਦੇ ਦਾ ਉੱਤੇ ਹੁੰਦੇ ਆ ਜਿਹਨਾਂ ਦੇ ਕ੍ਰਿਮੀਨਲ ਰੈਕਰਡਸ ਹੁੰਦੇ ਨੇ, ਜਿਹਨਾਂ ਦੇ ਕੋਲ ਆਊਟ ਆਫ ਸਟੇਟਸ ਹੋਣ ਤੋਂ ਬਾਅਦ ਕੋਈ ਕੋਸ਼ਿਸ਼ ਹੀ ਨਹੀਂ ਕਰਦੇ ਨੇ ਆਪਣੇ ਆਪ ਨੂੰ ਸੰਭਾਲਣ ਵਾਸਤੇ ਜਾਂ ਉਹ ਇਸ਼ੂ ਨੂੰ ਸੰਭਾਲਣ ਵਾਸਤੇ, ਰਾਈਟ? ਇਹ ਉਹ ਬੰਦੇ ਹੁੰਦੇ ਨੇ ਜੋ ਕੋਈ ਵੀ ਜੁਗਾੜ ਦੇ ਵਿੱਚ ਫਸਦੇ ਨੇ, ਰਾਈਟ? ਉਹ ਬੰਦੇ ਹੁੰਦੇ ਨੇ ਜੋ ਯੂ ਨੋ ਜੋ ਇੰਡੀਆ ਸਪੈਸ਼ਲੀ ਤੋਂ ਆਉਂਦੇ ਨੇ, ਜੋ border ਦੇ ਵਿੱਚ ਜਾਂਦੇ ਨੇ, they don't know who's the right person to talk, they don't know, and they don't take action early enough, and so ultimately deportation is becoming not an issue, but it's becoming more of a common you could say
situation. So last but not least, parents grandparents ਦਾ ਵੀ ਇੱਕ ਬੜਾ ਵੱਡਾ ਮੁੱਦਾ ਬਣਿਆ ਹੋਇਆ ਹੈ ਕਿ ਆਖਿਰਕਾਰ ਸਾਡੇ ਪੇਰੈਂਟਸ ਅਸੀਂ ਬਹੁਤ ਸਾਰੇ ਲੋਕ ਨੇ ਜਤਨ ਜਿਹੜੇ ਪਿਛਲੇ 10 ਸਾਲਾਂ ਤੋਂ ਟਰਾਈ ਕਰ ਰਹੇ ਨੇ ਉਹਨਾਂ ਦੇ ਪੇਰੈਂਟਸ ਇੱਥੇ ਨਹੀਂ ਆ ਪਾ ਰਹੇ। ਔਨ ਦਾ ਅਦਰ ਸਾਈਡ ਇਦਾਂ ਦੇ ਵੀ ਲੋਕ ਨੇ ਜਿਨ੍ਹਾਂ ਨੇ 1 ਸਾਲ ਦੇ ਵਿੱਚ ਹੀ ਆਪਣੇ ਪੇਰੈਂਟਸ ਨੂੰ ਇੱਥੇ ਬੁਲਾ ਲਿਆ। ਸੋ ਜਿਹੜੇ ਲੋਕ ਪਹਿਲਾਂ ਦੇ ਆਏ ਹੋਏ ਨੇ ਉਹਨਾਂ ਨੂੰ ਤਾਂ ਲੋਟਰੀ ਸਿਸਟਮ ਤੋਂ ਵੀ ਆਬਜੈਕਸ਼ਨ ਸੀ ਕਿ ਨਹੀਂ ਹੋਣਾ ਚਾਹੀਦਾ। ਕੈਨੇਡਾ ਇਜ਼ ਅ ਕੰਟਰੀ ਜਿੱਥੇ ਤੁਸੀਂ ਕਹਿੰਦੇ ਹੋ ਕਿ ਫਰਸਟ ਕਮ ਫਰਸਟ ਸਰਵ, ਫਿਰ ਇਹ ਵਾਲੀ ਪਾਲਿਸੀ ਕਿਉਂ? ਸੋ ਹੁਣ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਅਪਡੇਟ ਹੈ? Ultimately, hajੇ भी lottery system चल रहा है, but interestingly, इस साल, end of 2023, उन्होंने basically उस बंदे तो जिथे 2020 ਦੇ ਵਿੱਚ ਜੋ ਲੋਕਾਂ ਨੇ ਆਪਣਾ ਨਾਲ application ਪਾਈ ਸੀ sponsor ਬਣਨ ਵਾਸਤੇ, ਉਹੀ same selection pool ਤੋਂ ਉਹਨਾਂ ਨੇ last year ਦਾ ਨਾਮ ਵੀ select ਕੀਤਾ ਸੀ। ਮਤਲਬ ਜੋ maybe ਪਿਛਲੇ 3 ਸਾਲ ਵਿੱਚ ਜਿਹਨਾਂ ਨੂੰ ਮੌਕਾ ਨਹੀਂ ਮਿਲਿਆ ਸੀ 2020 ਦੇ ਵਿੱਚ ਨਾਲ ਲਗਾਉਣ ਵਾਸਤੇ ਕਿਉਂਕਿ ਮੇਬੀ ਉਹ ਕੁਆਲੀਫਾਈ ਇਨਕਮ ਘੱਟ ਸੀ ਜਾਂ ਜੋ ਵੀ ਗੱਲ ਹੋ ਸਕਦੇ ਆ, ਉਹਨਾਂ ਨੂੰ ਬੇਸਿਕਲੀ 3 ਸਾਲ ਵਿੱਚ ਮੌਕਾ ਹੁਣ ਮਿਲਿਆ ਨਹੀਂ ਆਪਣਾ ਨਾਮ ਲਗਾਉਣ ਵਾਸਤੇ। ਐਂਡ ਆਈ ਡੋਨਟ ਲਾਈਕ ਇਟ, ਮੈਨੂੰ ਟੂ ਬੀ ਆਨੈਸਟ ਵਧੀਆ ਨਹੀਂ ਲੱਗਿਆ ਸੀ। ਐਂਡ ਇਵਨ ਮੋਰ ਸੋ ਇਹ ਗੱਲ ਬਣ ਗਿਆ ਸੀ ਕਿ ਜੋ 2023 ਦੇ ਵਿੱਚ ਹੁਣ ਆਪਣਾ ਐਪਲੀਕੇਸ਼ਨ ਲਾ ਰਹੇ ਨੇ, ਜੋ ਇਨਕਮ ਅਸੈਸਮੈਂਟ ਹੋਗਾ ਉਹ 2023 ਤੋਂ ਪਿੱਛੇ 3 ਸਾਲ ਜਾਵਾਂਗੇ। ਮਤਲਬ ਹੈ ਕਿ 2020 ਦੇ ਵਿੱਚ ਜੋ ਬੰਦੇ ਨੇ ਆਪਣਾ ਨਾਮ ਲਗਾਇਆ ਸੀ ਉਹ ਸੋਚਦੇ ਸੀ ਕਿ ਦੇਖੋ 2020 19 18 ਉਹ ਅਸੈਸਮੈਂਟ ਇਸ ਪੀਰੀਅਡ ਦੇ ਵਿੱਚ ਹੋਗਾ, ਰਾਈਟ? ਸੋ ਜੋ ਬੰਦੇ ਨਹੀਂ ਕੁਆਲੀਫਾਈ ਕਰਦੇ ਸੀ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤਾ, ਪਰ ਜੇ ਉਹਨਾਂ ਨੇ ਕੋਸ਼ਿਸ਼ ਕੀਤਾ ਸ਼ਾਇਦ ਉਹਨਾਂ ਦਾ ਸਿਲੈਕਸ਼ਨ ਹੋ ਸਕਦਾ ਸੀ। ਐਂਡ ਐਕਚੁਅਲੀ ਹੁਣ ਅੱਜ ਇਨਕਮ ਮਿਲਦੇ ਨੇ। So it's ਅਸੀਂ ਕਹਿੰਦੇ prejudicial, and I'm sure ਕਿ ਕੋਈ settlements ਹੋਏ ਸੀ ਪਿੱਛੇ ਜਿੱਥੇ ਬੰਦੇ ਨੇ human rights complaints ਲਾਇਆ ਸੀ। ਸਾਡੀ community ਵਿੱਚ ਵੀ ਕੀ obviously connections ਹੈਗੇ ਨੇ, ਅਸੀਂ ਗੱਲ ਸੁਣਦੇ ਨੇ। but overall ਅੱਗੇ ਦੇਖ ਕਰ ਜੋ policy ਬਣ ਸਕਦੀ ਹੈ first come first serve, ਬਹੁਤ ਵਾਰ ਲੋਕਾਂ ਨੇ ਇਹ policy suggest ਕੀਤਾ, ਅਸੀਂ ਦੇਖਾਂਗੇ ਜੇ ਸਰਕਾਰ ਮੰਨਾਂਗੇ ਜਾਂ ਨਹੀਂ। but at minimum I think ਉਹ ਨਵਾਂ portal ਇਸ ਸਾਲ ਉਹ ਨਵਾਂ ਪੋਰਟਲ ਤਾਂ ਖੋਲਾਂਗੇ at some point ਜਿੱਥੇ ਹੋਰ ਬੰਦੇ ਆਪਣਾ ਨਾਮ ਲਗਾ ਸਕਦੇ ਨੇ। ਬਿਲਕੁਲ, ਤਾਂ ਹੋ ਸਕਦਾ ਕਿ ਉਸ ਨਵੀਂ ਪਾਲਿਸੀ ਦੇ ਵਿੱਚ ਇੱਕ ਨਵਾਂ ਖਾਤਾ ਤੁਹਾਡਾ ਵੀ ਖੁੱਲ ਜਾਵੇ। ਸੋ ਇਸ ਤੋਂ ਇਲਾਵਾ ਤੁਹਾਨੂੰ ਇਮੀਗ੍ਰੇਸ਼ਨ ਦੇ ਸੰਬੰਧੀ ਤੁਸੀਂ ਸਟੂਡੈਂਟ ਹੋ, ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਜਾਂ ਤੁਸੀਂ ਕਿਸੇ ਤਰ੍ਹਾਂ ਦੀ ਵੀ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜਤਿਨ ਦੇ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਨੰਬਰ ਅਸੀਂ ਥੱਲੇ ਮੈਂਸ਼ਨ ਕੀਤਾ ਹੋਇਆ ਵੀਡੀਓ ਦੇ ਵਿੱਚ। ਤੇ ਬਾਕੀ ਜਤਿਨ, ਥੈਂਕ ਯੂ ਸੋ ਮਚ ਫॉर ਬੀਇੰਗ ਵਿਦ ਅਸ, ਇਹ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਥੈਂਕ ਯੂ ਅਮਿਤ। ਥੈਂਕ ਯੂ ਸੋ ਮਚ।